ਢੱਠੇ ਖੂਹ ਵਿੱਚ ਜਾਵੇ ਤੇਰੀ ਸੇਵਾ ਭੋਜ ਯੋਜਨਾ, ਜਾ ਖਸਮਾਂ ਨੂੰ ਖਾਵੇ ਤੇਰੀ ਸੇਵਾ ਭੋਜ ਯੋਜਨਾ। ਨਾਨਕ ਜੀ ਨੇ 20 ਰੁਪਈਏ ਖਰਚੇ ਸੀ, ਦੂਰ ਦੂਰ ਤੱਕ ਹੋ ਗਏ ਉਹਦੇ ਚਰਚੇ ਸੀ, ਤੈਨੂੰ ਸ਼ਰਮ ਨਾ ਆਵੇ ਕਾਹਦੀ ਸੇਵਾ ਭੋਜ ਯੋਜਨਾ, ਜਾ ਖਸਮਾਂ ਨੂੰ ਖਾਵੇ ਤੇਰੀ ਸੇਵਾ ਭੋਜ ਯੋਜਨਾ, ਢੱਠੇ ਖੂਹ ਵਿੱਚ ਜਾਵੇ ਤੇਰੀ ਸੇਵਾ ਭੋਜ ਯੋਜਨਾ। ਅਕਬਰ ਆ ਕੇ ਜਦੋਂ ਜਗੀਰ ਲਵਾਉਂਦਾ ਹੈ, ਸਤਿਗੁਰ ਮੇਰਾ ਪਿਆਰ ਨਾਲ ਠੁਕਰਾਉਂਦਾ ਹੈ। ਹੁਣ GST ਲਾਵੇ ਕਾਹਦੀ ਸੇਵਾ ਭੋਜ ਯੋਜਨਾ, ਜਾ ਖਸਮਾਂ ਨੂੰ ਖਾਵੇ ਤੇਰੀ ਸੇਵਾ ਭੋਜ ਯੋਜਨਾ, ਢੱਠੇ ਖੂਹ ਵਿੱਚ ਜਾਵੇ ਤੇਰੀ ਸੇਵਾ ਭੋਜ ਯੋਜਨਾ। ਜਦੋਂ ਨਵਾਬੀ ਜ਼ਕਰੀਏ ਨੇ ਭਿਜਵਾਈ ਸੀ, ਜੁੱਤੀ ਦੇ ਨਾਲ ਸਿੰਘਾਂ ਨੇ ਠੁਕਰਾਈ ਸੀ, ਫਾਰਮ ਕੌਣ ਭਰਾਵੇ ਝੂਠੀ ਸੇਵਾ ਭੋਜ ਯੋਜਨਾ, ਢੱਠੇ ਖੂਹ ਵਿੱਚ ਜਾਵੇ ਤੇਰੀ ਸੇਵਾ ਭੋਜ ਯੋਜਨਾ, ਜਾ ਖਸਮਾਂ ਨੂੰ ਖਾਵੇ ਤੇਰੀ ਸੇਵਾ ਭੋਜ ਯੋਜਨਾ। ਲੰਗਰ ਸਤਿਗੁਰ ਰਾਮਦਾਸ ਦਾ ਚੱਲਦਾ ਰਹੂ, ਬਾਬਾ ਨਾਨਕ ਆਪੇ ਰਸਦਾ ਘੱਲਦਾ ਰਹੂ, ਸੱਚ ਰਟੌਲ ਸੁਣਾਵੇ ਝੂਠੀ ਸੇਵਾ ਭੋਜ ਯੋਜਨਾ, ਜਾ ਖਸਮਾਂ ਨੂੰ ਖਾਵੇ ਤੇਰੀ ਸੇਵਾ ਭੋਜ ਯੋਜਨਾ, ਢੱਠੇ ਖੂਹ ਵਿੱਚ ਜਾਵੇ ਤੇਰੀ ਸੇਵਾ ਭੋਜ ਯੋਜਨਾ, ਸਾਨੂੰ ਜ਼ਰਾ ਨਾ ਭਾਵੇ ਤੇਰੀ ਸੇਵਾ ਭੋਜ ਯੋਜਨਾ। ਗੁਰੂ ਕਾ ਲੰਗਰ, ਗੁਰੂ ਕਾ ਲੰਗਰ ਹੈ, ਚੱਲਦਾ ਰਹੇਗਾ। ਇਹਨੂੰ ਰਾਜਨੀਤਿਕ ਲੋਕਾਂ ਦੀ ਕੁੱਕੜ ਖੇਡ ਉਡਾ ਕੇ ਦਿੱਤੀ ਭੀਖ ਕੋਈ ਕਬੂਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।